अस्सलाम वालेकुम सारे भरावां नूं मेरी तरफों सुबह बखैर। तो हुण मैं इत्थे खलोता होया इस्लामाबाद नूं रस्ता जांदा है। वो जिहड़ी घोड़ी दी वीडियो अपलोड कीती सी वो घोड़ी फरोख्त हो गई है। तो जिहड़े बंदे ने घोड़ी लई उहदा नाम है मुजम्मल और सियालकोट दे इलाके दा। तो इत्थे भी लाहौर भी हुंदी है। मेरा खल उनका ही फोन आता पाया, रिकॉर्डिंग जारी रखी थी जी। मुजम्मल भाई किधर हैं? हाँ जी हाँ जी जी। वालेकुम सलाम भाई जान। इन्होंने आज जरा मोटरवे का पुल है ना, तो ये जितों हाईवे का दफ्तर नहीं है तो इन उत्तों फिर मोटरवे में जी सड़क चढ़ती है। बस मैं इतने खलोता हाँ, पुल जोड़ा है ना इन तो अगले पास जितने हाईवे का ऑफिस है ना उन बिल्कुल बाहर खड़ा हुआ जी। मेन दे उत्ते ही मैं खलोता जिते इस्लामाबाद का बोर्ड लगे हुआ है। तो ओहो नहीं नहीं इधर नहीं आना, गोपेरा नहीं आना, इन्हों इधर भेजो तुसी पुलिस। उधर जाते रहने गोपेरा पिंड। लो जी वो जरा क्योंकि मिसटेक हो गई उन्होंने को नवे ने, तो वो इत्थे आए सी। मैं उन्होंने कहा कि मोटरवे पुल तो खलोवो, लेकिन वो गोपेरा पहुँच गए ने। हूँ मैं उन्होंने फोन करके कहा, मैं क्या भाजी तुम इधर आओ तो फिर आप चलने। तो मैं उन्होंने इतने वेट करता पाया। तो घोड़ी जी 1,40,000 रुपए की जनाब फरोख्त हुई है, वह ही घोड़ी जिनी मैं ट्राई लै रहा सी। तो हूँ वो आ रहे हैं, तो अल्लाह ताला उन्होंने खैरियत नाल पहुँच जावन। तो जनाब नाल दी नाल तुहानू अपडेट्स भी देंदा रहांगा जिथे जिथे पहुँचा गए, जो जो पहुँच जिमें जिमें मैं करांगा जनाब। तो दुआ करे जे ये पहला सौदा है जिहड़ा कि अल्लाह ताला अपनी हबीब दे सदके, अपनी रहमत दे सदके, अपने सोहने नाम दे सदके पाया तकमील तिकर बाखरीयत पहुँच जाए। तो जनाब नाल नाल फिर तुहाडे नाल गलबात भी हुंदी रहेगी। तो जरा वेट करो आ जाते हैं, फिर इंशाअल्लाह ताला मुलाकात भी तुहाडी कराने आ कि कौन ने। मैं तां हले आप नहीं देखिया कि वो मुजम्मल सिर्फ फोन के उत्ते जनाब मेरी तो गलबात हुई है। तो सारे नाजरीन नूं दिखावन दा यह है कि जो कारकर्दगी इंशाअल्लाह तुहाडे सामने होएगी। मुजम्मल भाई आ गए ने, तो माशाअल्लाह अस्सलाम वालेकुम जनाब। बस अस्सलाम वालेकुम मुजम्मल भाई की जी। अल्हम्दुलिल्लाह भाजी आप लो जनाब है मुजम्मल साहब साढ़े नाल मुलाकात हो गई है मेरे भाई ने। तो इन्हों का नाम मुजम्मल है, तो ये गड्डी लैके आए ने। तो हूँ आप इंशाअल्लाह ताला सफ़र शुरू करने हैं, तो नाल नाल तुहानू अपडेट्स भी देंदे रहांगे इंशाअल्लाह ताला। तो चलो जी मंजिल की तरफ चलने हैं। अल्लाह हाफिज़। चलो जी बहु बहु हूँ आप बहना कि लो जनाब असी सफदर भाई के डेरे पर आ गए हैं। तो मुजम्मल भाई साढ़े नाल ने, तो माशाअल्लाह घोड़ी भी खड़ी है, तो बंदा कोई नज़र नहीं आ रहा जे, मगर फिर भी जरा ना आ ही जाएगा कोई नहीं। अभी चलो वेट कर लें इतने। लो जी माशाअल्लाह तू घोड़ी चेक कर किधर है बंदा, बाहर काट लो तो एक बार कोई आपन दिसे तो सही बंदा नहीं वीडियो तो खैर नहीं बनानी तू चेक करवा। एक बार बंदा आ लैन दे नहीं अच्छा लगता, और बंदा कोई है ही नहीं। आ जान दे कोई नहीं। असी पहुँच गए हाँ डेरे ते, तो अली भी पट्ठे वढ़दा बस आ गया साढ़े को। तो घोड़ी नूं काठी शाठी पा रहे, काठी तो कोई नहीं हैगी, वो लै गया जिंदी हैगी सी वो कहिंदे ने। तो वो उत्ते चादर चूदर पा के, तो हुण मुजम्मल जिहड़ा ना घोड़ी की ट्राई टूई लैगा। तो इस तो यह बलीद भाई ने जिहड़े गड्डी लैके आए ने मुजम्मल दे नाल, ते महल्लेदार भी ने ते भरा भी ने ते भांजा जी। तो यह मुजम्मल जे मेरा वीर, तो इन्हां कोलों जरा गपशप लाने तो पुछने आ। अच्छा मुजम्मल भाई तुसीं इह सारा साडे नादरीन नूं भी दसो कि इह तुहानूं शौक किवें पै गया घोड़ी दा? ਮਨੂੰ ਸਰ ਬਚਪਨ ਤੋਂ ਹੀ ਸ਼ੌਕ ਛੋਟੇ ਹੁੰਦੇ ਨੇ। ਅੱਛਾ ਤੇ ਪਹਿਲਾਂ ਵੀ ਘੋੜੀ ਛੋੜੀ ਕੋ ਰੱਖੀ? ਸਾਬ ਜੀ ਵਾਲਾ ਸਾਹਿਬ ਵੀ ਰੱਖਦੇ ਰਹੇ ਨੇ ਘੋੜੀਆਂ ਜੀ ਜੀ, ਅਗੋ ਸਾਨੂੰ ਵੀ ਉਹਨਾਂ ਨੂੰ ਦੇਖ ਕੇ ਤੇ ਸ਼ੌਕ ਪੈ ਗਿਆ। ਠੀਕ ਹੈ, ਤੇ ਪਹਿਲੇ ਵੀ ਕੋਈ ਘੋੜੀ ਲਈ ਹੋਈ ਸੀ ਤੁਸੀਂ ਦੱਸ ਰਹੇ ਸੀ? ਵੀ 2-4 ਘੋੜੀਆਂ ਸੀ ਮੇਰੀ ਹੋਸ਼ ਦੇ ਵਿੱਚ ਰੱਖੀਆਂ ਨੇ। ਠੀਕ ਹੈ, ਤੇ ਉਸ ਤੋਂ ਬਾਅਦ ਸਾਨੂੰ ਫਿਰ ਉਹ ਵਾਲਾ ਸਾਹਿਬ ਨੂੰ ਵੇਖ ਕੇ ਸਾਨੂੰ ਵੀ ਸ਼ੌਕ ਹੈ। ਸ਼ੌਕ ਹੈ ਜੀ। ਤੇ ਉਹ ਘੋੜੀ ਕਿੰਨੇ ਦੀ ਤੁਸੀਂ ਵੇਚੀ ਸੀ? ਮੈਂ ਉਹ 1.25 ਲੱਖ ਦੀ ਵੇਚੀ। 1.25 ਲੱਖ ਦੀ? ਤੇ ਤੁਹਾਨੂੰ ਫਿਰ ਜਦੋਂ ਤੁਸੀਂ ਵੇਚ ਦਿੱਤੀ ਤੇ ਫਿਰ ਸ਼ੌਕ ਤਾਜ਼ਾ ਹੋ ਗਿਆ, ਉਹ ਕਿਵੇਂ ਹੋਇਆ? 1 ਸਾਲ ਬਾਅਦ ਫਿਰ ਮੈਂ ਨੈਟ ਤੁਹਾਡੇ ਤੇ ਵੀਡੀਓ ਦੇਖ ਦੇਖ ਕੇ, ਅੱਛਾ, ਤੇ ਸਾਲ ਬਾਅਦ ਫਿਰ ਮੇਰਾ ਸ਼ੌਕ ਪੈਦਾ ਹੋਇਆ। ਯਾਨੀ ਕਿ ਤੁਸੀਂ ਸਾਡੀ ਵੀਡੀਓ ਵੇਖ ਕੇ ਤੇ
ਉਹਦੇ ਤੋਂ ਫਿਰ ਤੁਹਾਡਾ ਜਿਹੜਾ ਸੁੱਤਾ ਹੋਇਆ ਸੀ ਜਿਹੜਾ ਸ਼ੌਕ ਉਹ ਫਿਰ ਖਲੋ ਗਿਆ ਕਿ ਮੈਨੂੰ ਘੋੜੀ ਲੈਣੀ ਚਾਹੀਦੀ ਹੈ। ਅਤੇ ਇਹ ਜਿਹੜਾ ਹੈਗਾ ਤੁਸੀਂ ਇਹ ਦੱਸੋ ਕਿ ਸ਼ੌਕ ਹੈ ਕੈਸਾ? ਬੜਾ ਵਧੀਆ ਸ਼ੌਕ ਹੈ ਜੀ। ਲੋਕ ਕੋਈ ਵੇਖਿਆ ਕਿ ਮੁਰਗਾ ਰੱਖ ਲੈਂਦਾ, ਕੋਈ ਕੁੱਤਾ ਰੱਖ ਲੈਂਦਾ, ਕੋਈ ਕੁਛ ਰੱਖ ਲੈਂਦਾ, ਕੋਈ ਕੁਛ ਰੱਖ ਲੈਂਦਾ, ਮਗਰ ਇਹ ਸਾਡੇ ਇਲਾਕੇ ਦੇ ਵਿੱਚ ਘੋੜੇ ਦਾ ਜਿਹੜਾ ਸ਼ੌਕ ਹੈ ਨਾ, ਘੋੜੇ ਦਾ ਸ਼ੌਕ ਉਹ ਕੀ ਉਹਦੇ ਬਾਰੇ 'ਚ ਸਮਝਦੇ ਜੇ ਕਿ ਸਾਰੇ ਸ਼ੌਕਾਂ ਨਾਲੋਂ ਘੋੜੇ ਦਾ ਸ਼ੌਕ ਮੁਖਤਲਿਫ ਹੈ ਜਾਂ ਅੱਛਾ ਹੈ ਜਾਂ ਬੁਰਾ ਹੈ ਜਾਂ ਕੀ? ਤੁਸੀਂ ਘੋੜਾ ਮਾਸ਼ਾ ਅੱਲਾਹ, ਘੋੜੀ 'ਤੇ ਤੁਸੀਂ ਬੈਠੇ ਹੋਵੋ ਅਤੇ ਤੁਹਾਨੂੰ ਸਾਰੇ ਦੇਖਣਗੇ। ਗੱਡੀ ਤੁਸੀਂ 20 ਲੱਖ ਦੀ ਵੀ ਲਈ ਹੋਏ ਨਾ ਤਾਂ ਕੋਈ ਵੀ ਨਹੀਂ ਖਲੋ ਕੇ ਵੇਖੇਗਾ, ਘੋੜੀ 'ਤੇ ਤੁਸੀਂ ਬੈਠੇ ਹੋਵੋਗੇ ਤਾਂ ਇਨਸ਼ਾਅੱਲਾ ਸਾਰੇ ਠਹਿਰ ਕੇ ਅਤੇ ਦੇਖਣਗੇ ਤੁਹਾਨੂੰ। ਬਿਲਕੁਲ ਸਹੀ, ਘੋੜੀ 'ਤੇ ਬੈਠੇ। ਅੱਛਾ ਤੁਸੀਂ ਇਹ ਦੱਸੋ ਕਿ ਗੱਡੀ ਦੀ ਸੀਟ ਜੀ, ਕਾਰ ਦੀ ਸੀਟ ਜੀ, ਅਤੇ ਘੋੜੇ ਦੀ ਪੀਠ ਜੀ ਜੀ, ਇਹਨਾਂ 'ਚ ਫਰਕ ਕੀ? ਫਰਕ ਹੁਣ ਗੱਡੀ ਦੇ ਵਿੱਚ ਬਹਿ ਗਿਆ, ਉਹਦੀ ਸੀਟ ਦੇ ਵਿੱਚ ਬਹਿ ਗਿਆ, ਭਾਵੇਂ ਲੈਂਡ ਕਰੋਜ਼ਰ ਹੈ ਜੀ ਜੀ, ਅਤੇ ਘੋੜੇ ਦੀ ਕਾਠੀ ਦੇ ਉੱਤੇ ਉਹਦੀ ਪੀਠ ਦੇ ਉੱਤੇ ਬਹਿ ਗਿਆ ਜੀ, ਅਤੇ ਉਹਦੇ ਵਿੱਚ ਉਹ ਵੀ ਭੱਜਦਾ, ਉਹ ਵੀ ਭੱਜਦੀ ਹੈ। ਬਸ ਗੱਡੀ ਦੀ ਸੀਟ ਨਾਲੋਂ ਘੋੜੇ ਦੀ ਪੀਠ ਦਾ ਬਹੁਤਾ ਮਜ਼ਾ ਵੱਧਦਾ। ਲਓ ਜੀ, ਮੁਜ਼ੰਮਲ ਭਾਈ ਨੇ ਜਿਹੜਾ ਨਾ ਬੜੀ ਸੋਹਣੀ ਕਹੀ ਗੱਲ, ਮੈਂ ਮਾਸ਼ਾਅੱਲਾ ਕਿ ਵੀਡੀਓ ਜਿਹੜੀਆਂ ਨੇ ਨਾ ਕੁਵੈਤ ਵੀ ਦੇਖਦਾ ਰਹਿੰਦਾ ਹਾਂ, ਮਾਸ਼ਾਅੱਲਾ ਕੁਵੈਤ ਨਾ ਮੈਂ ਅਤੇ ਕੁਵੈਤ ਵੀ ਦੇਖਦਾ ਰਹਿੰਦਾ ਹਾਂ, ਤਾਂ ਮੈਂ ਜ਼ੇਹਨ ਬਣਾਇਆ ਸੀ ਇਨਸ਼ਾਅੱਲਾ ਤੁਹਾਡੇ ਨਾਲ ਲਾਜ਼ਮੀ ਮੁਲਾਕਾਤ ਕਰਨੀ। ਮਾਸ਼ਾਅੱਲਾ ਜੀ, ਅੱਲਾਹ ਤਾਲਾ ਇਹਨਾਂ ਦੀ ਜ਼ਿੰਦਗੀ ਕਰੇ ਜੀ, ਅੱਲਾਹ ਤਾਲਾ ਇਹਨਾਂ ਨੂੰ ਸਿਹਤ ਬਖਸ਼ੇ, ਅਤੇ ਇਹਨਾਂ ਨੇ ਸਾਡੀ ਵੀਡੀਓ ਵੇਖ ਕੇ ਔਰ ਇਹਨਾਂ ਦਾ ਸ਼ੌਕ ਪੈਦਾ ਹੋਇਆ, ਅਤੇ ਹੁਣ ਮੁਜ਼ੰਮਲ ਭਾਈ ਜਾ ਰਹੇ ਨੇ ਘੋੜੀ ਬੰਨੇ, ਅਤੇ ਮਾਸ਼ਾਅੱਲਾ ਆਓ ਜੀ ਮੁਜ਼ੰਮਲ ਭਾਈ ਦਾਰਾ ਘੋੜੀ ਚੈੱਕ ਕਰੋ। ਹਾਂਜੀ ਆਓ ਜੀ, ਆ ਜਾਓ ਜੀ, ਬਿਸਮਿਲ੍ਲਾ ਜਾ ਧੱਕਾ ਲਵਾ ਜਾ ਕੇ ਵੈਗਨ ਨੂੰ, ਉਰਾ ਲਿਆ ਦਾਤਰੀ, ਉਰਾ ਲਿਆ ਦਾਤਰੀ ਦੇ ਦੇ, ਮੈਂ ਕੋਈ ਲੈ ਕੇ ਭੱਜਿਆ ਜਾਣਾ, ਹੱਦ ਹੋ ਗਈ ਬਾਈ, ਵੇਖਣ ਦਾ ਦੇ ਬੜੇ ਚਿਕਰਾਂ ਬਾਅਦ ਫੜੀ ਹੈ। ਦਾਤਰੀ ਵੀ ਦੇਣੀ ਭਾਈ, ਅਸੀਂ ਪੱਠੇ ਵੱਢਣੇ ਨੇ, ਠੀਕ ਹੈ? ਹਾਂ ਟਕੋਰਾ ਟਕੋਰਾ ਆਪ ਹੀ ਲਾ ਦੇ ਜੇ, ਦੰਦੇ ਆਪ ਹੀ ਬਣਾ ਦੇ ਜੇ, ਹੋਰ ਬਣਵਾ ਦੇ। ਲਓ ਜੀ ਦਾਤਰੀ ਵੀ ਸਾਨੂੰ ਇਹ ਮੁੰਡਾ ਦੇਗਾ, ਮੁੰਡੇ ਨੇ ਜੇ ਦਾਤਰੀ ਸਾਨੂੰ ਦੇ ਦਿੱਤੀ ਜੀ ਪੱਠਿਆਂ ਵੱਢਣ ਵਾਸਤੇ, ਤਾਂ ਮੈਂ ਅੱਗੇ ਗਿਫਟ ਮੁਜ਼ੰਮਲ ਨੂੰ ਕਰ ਦੇਣਾ। ਲਓ ਜੀ ਮੁਜ਼ੰਮਲ ਭਾਈ ਬਿਸਮਿਲ੍ਲਾ ਸ਼ਰੀਫ ਪੜ੍ਹੋ, ਅਤੇ ਮਾਸ਼ਾਅੱਲਾ ਤੁਸੀਂ ਇਹਦੇ 'ਤੇ ਬਵੋ। ਲਓ ਜੀ ਅੱਲਾ ਖੈਰ ਕਰੇਗਾ ਜਨਾਬ, ਮੁਜ਼ੰਮਲ ਭਾਈ ਚੱਕ, ਤੂੰ ਤੇਰਾ ਕੱਦ ਵੱਡਾ, ਚੱਕ ਹੱਥ ਫੜ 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 ਵਾਗਾ ਰਾਸਾਂ ਫੜ ਲਓ ਜੀ। ਲਓ ਜੀ ਮੁਜ਼ੰਮਲ ਭਾਈ ਬਹਿ ਗਏ ਨੇ ਘੋੜੀ ਦੇ ਉੱਤੇ, ਅੱਲਾ ਖੈਰ ਕਰੇ, ਅਤੇ ਮਾਸ਼ਾਅੱਲਾ ਅਸੀਂ ਥੋੜ੍ਹਾ ਜਿਹਾ ਅਸੀਂ ਕੰਟਰੋਲ ਕਰਿਆ ਜੇ, ਇੱਕ ਮਿੰਟ ਠਹਿਰ ਜੂ ਜੀ ਭਾਅ ਜੀ, ਜਦੋਂ ਤੁਸੀਂ ਘੋੜੀ ਟੋਰਨੀ ਨਾ, ਇਹ ਜਿਹੜੇ ਆਪਦੇ ਪੈਰ ਨੇ ਇਹਨੂੰ ਲਾ ਦੇ, ਉਹ ਵੀ ਲਾ ਦੇ ਪਰਾਂ ਸੱਟ ਦੇ, ਇਹ ਪੈਰ ਜਦੋਂ ਤੈਨੂੰ ਕੋਈ ਅੱਗਾ ਪਿੱਛਾ ਹੋਵੇ ਨਾ, ਇਹਦੀ ਖੁੱਚ ਦੇ ਵਿੱਚ ਵਾਲ ਲੈਣਾ ਪੈਰ, ਠੀਕ ਹੈ? ਠੀਕ ਹੈ, ਖੁੱਚ 'ਚ ਪਾ ਕੇ ਅਤੇ ਆਹ ਲੱਤਾਂ ਦਾ ਜਕੜਾ ਦੇਣਾ ਢਿੱਡ ਨੂੰ ਜੀ ਜੀ, ਠੀਕ ਬਸ, ਅਤੇ ਰਾਸਾਂ ਜਿਹੜੀਆਂ ਨਾ ਇਵੇਂ ਨਾ ਫੜ, ਇੱਕ ਰਾਸ ਇੱਧਰ ਫੜ ਤਾਂ ਕਿ ਤੱਕ ਜਿਹੜੀ ਨਾ ਉਹ ਵੰਡੀ ਜਾਵੇ, ਬਰਾਬਰ ਹੋਵੇ। ਲਓ ਜਨਾਬ ਮੁਜ਼ੰਮਲ ਭਾਈ ਜਾ ਰਹੇ ਨੇ, ਅਤੇ ਅਸੀਂ ਵੀ ਅੱਲਾਹ ਤਾਲਾ ਖੈਰ ਕਰੇ, ਬਿਸਮਿਲ੍ਲਾ ਸ਼ਰੀਫ ਪੜ੍ਹ ਕੇ, ਯਾ ਅੱਲਾ ਖੈਰ, ਚਲੋ ਜੀ ਬਿਸਮਿਲ੍ਲਾ। ਲਓ ਜਨਾਬ ਮੁਜ਼ੰਮਲ ਭਾਈ ਜਾ ਰਹੇ ਨੇ, ਅਤੇ ਅੱਜ ਦਾ ਜਿਹੜਾ ਹੈਗਾ ਨਾ ਅਸੀਂ ਦੁਆ ਕਰਨੇ ਹਾਂ ਕਿ ਇਹ ਮਾਸ਼ਾਅੱਲਾ ਸੌਦਾ ਜਿਹੜਾ ਪਾਏ ਤਕਮੀਲ ਤੀਕਰ ਪਹੁੰਚੇ, ਅਤੇ ਇਸੇ ਤਰ੍ਹਾਂ ਹੀ ਅਗਰ ਜਿਹੜਾ ਹੈਗਾ ਤੁਸੀਂ ਵੀ ਘੋੜਾ ਲੈਣਾ ਚਾਹੁੰਦੇ ਜੇ, ਤਾਂ ਬਾਬੇ ਨਵਾਜ਼ ਦੀ ਖਿਦਮਤ ਤੁਹਾਡੇ ਵਾਸਤੇ ਹਾਜ਼ਰ ਹੈ ਜਨਾਬ, ਅਤੇ ਇਨਸ਼ਾ ਅੱਲਾਹੁ ਤਾਲਾ ਅਸੀਂ ਦੁਆ ਗਊ ਹਾਂ ਸਾਰਿਆਂ ਵਾਸਤੇ, ਭਰਾਵਾਂ ਵਾਸਤੇ, ਅਤੇ ਇਨਸ਼ਾਅੱਲਾ ਇਹ ਜਿਹੜਾ ਹੈਗਾ ਕਾਮਯਾਬੀ ਦਾ ਸਫ਼ਰ ਜਿਹੜਾ ਤੁਹਾਡੀ ਤਾਮਨ ਨਾਲ, ਭਰਾ ਦੀ ਤਾਮਨ ਨਾਲ ਅਤੇ ਭਰਾਵਾਂ ਦੀ ਮੁਹੱਬਤ ਦੇ ਨਾਲ ਇਨਸ਼ਾਅੱਲਾ ਇਸੇ ਤਰ੍ਹਾਂ ਜਾਰੀ ਰਹੇਗਾ। ਅਤੇ ਫਿਰ ਮੈਂ ਤੁਹਾਨੂੰ ਇਹ ਗੱਲ ਕਰਾਂਗਾ ਕਿ ਪੰਜਾਬ ਦੇ ਵਿੱਚ ਆਪਾਂ ਫਾਰਮਿੰਗ ਕਰੀਏ, ਘੋੜੇ ਦੀ ਨਸਲ ਨੂੰ ਵਧਾਈਏ, ਤਾਂ ਕਿ ਜਿਹੜਾ ਹੈਗਾ ਅਸੀਂ ਵੀ ਜਿਹੜਾ, ਕੋਈ ਗੱਲ ਨਹੀਂ ਵੀਰ, ਉਹ ਅੱਲਾ ਦਿਆ ਬੰਦਿਆ, ਇਹ ਤਾਂ ਐਵੇਂ ਇਹ ਪਹਿਚਾਣ ਹੈ, ਇਹ ਪਹਿਚਾਣ ਹੈ, ਠੀਕ ਹੈ? ਹੈਂ ਜਨਾਬ, ਇਹ ਪਹਿਚਾਣ ਹੈ, ਤੁਹਾਡੀ ਸ਼ਾਨ ਹੈ, ਅਤੇ ਅੱਲਾ ਪਾਕ ਤੁਹਾਨੂੰ ਸਲਾਮਤ ਰੱਖੇ, ਔਰ ਮੇਰੇ ਵੀਰ ਨੂੰ ਜਿਹੜਾ ਹੈਗਾ ਤੂੰ ਹੁਣ ਘੋੜੀ ਦਿੰਦਾ ਤਾਂ ਪੈਂਦਾ, ਤੂੰ ਕੀ ਕਰੇਗਾ ਫਿਰ, ਕੋਈ ਮੈਂ ਵਛੇਰਾ ਤੇਰੇ ਵਾਸਤੇ ਲੱਭਾਂ ਕੋਈ ਵਛੇਰੀ? ਬਿਲਕੁਲ। ਲਓ ਜੀ ਆਪਾਂ ਅਲੀ ਨੂੰ ਵੀ ਹੁਣ ਵਛੇਰੀ ਲੈ ਕੇ ਦੇਣੀ ਹੈ, ਅਤੇ ਜੇ ਕਿਸੇ ਕੋਲ ਵਛੇਰੀ ਸੋਹਣੀ ਖੜੀ ਹੈ ਤਾਂ ਮੈਨੂੰ ਤੁਸੀਂ ਦੱਸੋ, ਆਪਾਂ ਅਲੀ ਨੂੰ ਦੇਣੀ ਹੈ ਇਨਸ਼ਾਅੱਲਾ ਵਛੇਰੀ, ਜਾਂ ਵਛੇਰਾ ਸੋਹਣਾ ਜਿਹੜਾ ਇਹਦੇ ਡੇਰੇ ਦੇ ਉੱਤੇ, ਕਿਉਂਕਿ ਮੈਨੂੰ ਯਕੀਨ ਕਰੋ ਕਿ ਮੈਨੂੰ ਦੁੱਖ ਵੀ ਆਉਂਦਾ ਪਿਆ ਕਿ ਮੈਂ ਉਹਦੇ ਕੋਲੋਂ ਲੈ ਕੇ ਜਾਂਦਾ ਪਿਆ ਅਤੇ ਵਿਹੜਾ ਸੋਹਣਾ ਕਰਦਾ ਪਿਆ, ਠੀਕ ਹੈ? ਅਤੇ ਇਹ ਜਿਵੇਂ ਮੈਂ ਇਹਦੇ ਕੋਲੋਂ ਲਈ ਹੈ ਅਤੇ ਮੁਜ਼ੰਮਲ ਕੋਲੋਂ ਲਈ ਹੈ, ਮੈਨੂੰ ਰੱਬ ਜਾਣਦਾ, ਮੈਨੂੰ ਪਤਾ ਹੈ। ਅਤੇ ਜਨਾਬ ਜਿਹੜਾ ਹੈਗਾ ਤੁਹਾਡੇ ਕੋਲ ਕੋਈ ਵਛੇਰੀ, ਤਾਂ ਆਪਾਂ ਅਲੀ ਨੂੰ ਵੀ ਵਛੇਰੀ ਦੇਣੀ ਹੈ, ਅਤੇ ਲਓ ਜੀ ਮੁਜ਼ੰਮਲ ਦਾ ਇੰਤਜ਼ਾਰ ਕਰਦੇ ਹਾਂ,
ਮੁਜ਼ੰਮਲ ਵਾਵਾ ਮੁਜ਼ੰਮਲ ਤਾਂ ਦਿਸਣੋ ਹੀ ਬੰਦ ਹੋ ਗਿਆ ਮੈਨੂੰ ਲੱਗਦਾ ਪਰਾਂ ਸਿਆਲਕੋਟ ਨੂੰ ਨਾ ਨਿਕਲ ਜਾਵੇ ਇਹ ਤਾਂ ਵਾਵਾ ਵੀ ਪਿੰਡ ਘਰ ਗਿਆ ਵੇਖੀ ਉਹ ਰਾਹ ਹੀ ਨਾ ਭੁੱਲ ਗਿਆ ਹੋਵੇ ਪਿਛਾਂ ਵੀ ਆਵਣਾ ਮਗਰ ਮੈਨੂੰ ਇਹ ਕਿ ਘੋੜੀ ਵਾਪਸ ਆਈ ਭੱਜ ਨਾ ਪਵੇ ਇਹ ਵੀ ਨਾਲ ਤੈਨੂੰ ਮੈਂ ਦੱਸ ਦਿਆਂ ਘੋੜੀ ਜਿਹੜੀ ਹੈ ਨਾ ਉਹਨੂੰ ਪਤਾ ਕਿ ਹੁਣ ਜਦੋਂ ਮੈਂ ਪਿਛਾਂ ਮੁੜਨਾ ਨਾ ਉਹ ਫਿਰ ਔਖਾ ਹੈ ਮੋੜ ਲਈ ਉਹਨਾਂ ਮੇਰੇ ਆਹੋ ਲਓ ਜਨਾਬ ਘੋੜੀ ਆਉਂਦੀ ਪਈ ਜੇ ਯਾਰ ਤੂੰ ਉਹਨੂੰ ਤੂੰ ਛੱਡ ਦੇ ਲੰਘਿਆ ਲੰਘਿਆ ਲਓ ਜੀ ਮੁਜ਼ੰਮਲ ਭਾਈ ਘੋੜੀ ਇਹ ਘੋੜੀ ਲੈ ਕੇ ਆ ਰਹੇ ਨੇ ਅਤੇ ਮਾਸ਼ਾਅੱਲਾ ਤਾਲਾ ਮੈਨੂੰ ਤਾਂ ਨਹੀਂ ਦਿਸਦਾ ਪਿਆ ਬੱਚਿਆਂ ਨੂੰ ਦਿਸਦਾ ਪਿਆ ਹੋਵੇਗਾ ਭਾਵੇਂ ਲਓ ਜੀ ਦਿਸ ਪਈ ਹੈ ਜੀ ਘੋੜੀ ਅਤੇ ਘੋੜੀ ਆ ਰਹੀ ਤੁਸੀਂ ਵੀ ਇੰਤਜ਼ਾਰ ਕਰੋ ਅਤੇ ਮੈਂ ਵੀ ਇੰਤਜ਼ਾਰ ਕਰਦਾ ਪਿਆ ਬਾਬਾ ਥੋੜ੍ਹਾ ਜਿਹਾ ਪਰਾਂ ਹੀ ਘੋੜੀ ਭੱਜੀ ਆਉਂਦੀ ਆਈ ਲਓ ਜੀ ਤੁਸੀਂ ਦੇਖ ਰਹੇ ਹੋਵੋਗੇ ਉਹ ਸਾਹਮਣੇ ਘੋੜੀ ਆਉਂਦੀ ਪਈ ਹੈ ਅਤੇ ਉਹਦੇ ਉੱਤੇ ਮੁਜ਼ੰਮਲ ਬੈਠਾ ਹੋਇਆ ਇਸ ਟਾਈਮ ਅਲੀ ਵੀ ਸਾਡੇ ਨਾਲ ਖੜ੍ਹਾ ਹੋਇਆ ਅਤੇ ਸਾਡਾ ਫੌਜੀ ਭਰਾ ਜਿਹੜਾ ਸਭ ਮੈਨੂੰ ਨਜ਼ਰ ਨਹੀਂ ਆਉਂਦਾ ਉਹਦੀ ਕਮੀ ਸ਼ਿੱਦਤ ਨਾਲ ਮਹਿਸੂਸ ਕੀਤੀ ਜਾ ਰਹੀ ਹੈ ਜੀ ਉਹ ਮਾਸ਼ਾਅੱਲਾ ਸਾਡੇ ਜਿਹੜਾ ਨਾ ਮੁਲਕ ਦੀ ਸ਼ਾਨ ਹੈ ਅਤੇ ਸਾਡੇ ਮੁਲਕ ਦੀ ਆਨ ਹੈ ਅਤੇ ਅੱਲਾਹ ਤਾਲਾ ਉਹਨੂੰ ਵੀ ਸਲਾਮਤ ਰੱਖੇ ਲਓ ਜੀ ਘੋੜੀ ਆ ਰਹੀ ਹੈ ਜਨਾਬ ਹਾਂਜੀ ਕਹਿੰਦਾ ਜੀ ਹਾਂਜੀ ਉਹ ਸਫਦਰ ਤਾਂ ਸਾਡੇ ਉਹਦਾ ਜ਼ਿਕਰ ਕੀ ਕਰਨਾ ਜ਼ਿਕਰ ਉਹਦਾ ਕਰੀਦਾ ਜਿਹੜਾ ਭੁੱਲਿਆ ਹੋਵੇ ਅਤੇ ਜਿਹੜਾ ਦਿਲ ਦੇ ਵਿੱਚ ਇਹ ਸਫਦਰ ਇੱਥੇ ਰਹਿੰਦਾ ਇੱਥੇ ਸਫਦਰ ਇੱਥੇ ਰਹਿੰਦਾ ਅਤੇ ਫਿਰ ਇਹਦਾ ਜ਼ਿਕਰ ਕੀ ਕਰਨਾ ਜਿਹੜਾ ਹੋਏਗਾ ਜੀ ਉਹ ਆਪਦੇ ਕੋਲ ਹੈ ਅਤੇ ਆਹ ਵੇਖ ਆਹ ਕੌਣ ਖੜ੍ਹਾ ਇਹ ਸਫਦਰ ਹੀ ਹੈ ਭਰਾ ਭਰਾ ਦੀਆਂ ਬਾਹਾਂ ਹੈ ਇਹ ਸਫਦਰ ਹੀ ਖੜ੍ਹਾ ਲਓ ਜਨਾਬ ਘੋੜੀ ਆ ਰਹੀ ਜੇ ਮਾਸ਼ਾਅੱਲਾ ਕਿਆ ਬਾਤ ਹੈ ਤੁਹਾਨੂੰ ਆਵਾਜ਼ ਆਉਂਦੀ ਹੋਵੇਗੀ ਭਾਅ ਜੀ ਮੇਰੀ ਗੱਲ ਸੁਣੋ ਕੈਮਰਾ ਜਨਾਬ ਜ਼ਮੀਨ ਦੇ ਉੱਤੇ ਰੱਖੋ ਸੜਕ ਦੇ ਉੱਤੇ ਰੱਖੋ ਜੀ ਚਲੋ ਹੱਥ ਨੀਵਾਂ ਕਰ ਲੈ ਹੱਥ ਨੀਵਾਂ ਕਰ ਘੋੜੀ ਘੋੜੀ ਇੱਥੋਂ ਲੰਘੇਗੀ ਨਾ ਅਤੇ ਘੋੜੀ ਤਾਂ ਉਵੇਂ ਤਿੰਨ ਸ਼ਾਟ ਆਵੇ ਲਓ ਜੀ ਘੋੜੀ ਮਾਸ਼ਾਅੱਲਾ ਆ ਰਹੀ ਜੇ ਸਫਦਰ ਜੀ ਉੱਤੇ ਬੈਠਾ ਹੋਇਆ ਘੋੜੀ ਦੇ ਲਓ ਜੀ ਮਾਸ਼ਾਅੱਲਾ ਬਹੁਤ ਖੂਬਸੂਰਤ ਬਹੁਤ ਖੂਬਸੂਰਤ ਲੈ ਵੀ ਸਫਦਰ ਵੀ ਖੁਸ਼ ਹੁੰਦਾ ਆਉਂਦਾ ਹੱਸਦਾ ਆਉਂਦਾ ਮੈਨੂੰ ਲੱਗਦਾ ਵੇਖੇ ਨਾ ਹੱਸਦਾ ਆਉਂਦਾ ਅੱਜ ਰਾਤ ਨੂੰ ਸਕੂਨ ਨਾਲ ਸੌਵੇਗਾ ਮਾਸ਼ਾਅੱਲਾ ਜੀ ਲਓ ਜੀ ਸਫਦਰ ਭਾਈ ਆ ਗਏ ਨੇ ਅਤੇ ਮਾਸ਼ਾਅੱਲਾ ਘੋੜੀ ਜਿਹੜੀ ਹੈ ਨਾ ਠੰਡੀ ਘੋੜੀ ਪਸੀਨੋ ਪਸੀਨੀ ਹੋ ਗਈ ਘੋੜੀ ਅਤੇ ਠੰਡੀ ਹੈ ਅਤੇ ਮਾਸ਼ਾਅੱਲਾ ਲਓ ਜੀ ਜਿਹੜਾ ਟਰਾਈ ਦਾ ਜਿਹੜਾ ਹੈਗਾ ਸੀ ਉਹ ਆਪਾਂ ਪੂਰਾ ਕਰ ਲਿਆ ਹਾਂ ਰੋਕਾਂ ਛੱਡ ਦਿਓ ਹੋਰ ਲੈਣੀ ਹੈ ਹਾਂ ਬਣਾ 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 ਮੌਲਾ ਜੱਟ ਤੇ ਸੁਨਤਾਰ ਏ ਆ ਜਾ ਮੁਜ਼ੰਮਲ ਸੁਨਤਾਰ ਹੀ ਬਣਾ ਦੇਣਾ ਮੈਂ ਪਵਾਂ ਮੇਰੀਆਂ ਤਾਂ ਲੱਤਾਂ ਕੱਲ੍ਹ ਦੀਆਂ ਫੁੱਲੀਆਂ ਹੋਈਆਂ ਨੇ ਠੀਕ ਹੈ ਚੱਲ ਬਈ ਬਾਏ ਬਾਈ ਕਿਉਂ ਕਿ ਉਹ ਤਾਂ ਵੇਰ ਗਿਆ ਸੀ ਬਾਬੇ ਜੀ ਉਰੇ ਵੇਰ ਗਿਆ ਸੀ ਮੈਂ ਤੈਨੂੰ ਮੇਰਾ ਆਪਦਾ ਵਟਸਐਪ ਵਿਖਾਉਣਾ ਉਹ ਵਟਸਐਪ ਚੱਕ ਕੇ ਲਿਆ ਤੂੰ ਮੇਰੀ ਅਤੇ ਸਫਦਰ ਦੀ ਗੱਲ ਸੁਣ ਲੈ ਨਹੀਂ ਮੈਨੂੰ ਯਕੀਨ ਔਰ ਜਿੰਨੀਆਂ ਅਲੀ ਨੂੰ ਝਾੜਾਂ ਪਾਈਆਂ ਨੇ ਉਹਨੇ ਮੈਂ ਅੱਲਾ ਦੀ ਕਸਮ ਉਹਨੂੰ ਮੈਂ ਰੋਕਿਆ ਮੈਂ ਆਖਿਆ ਮੇਰੀ ਗੱਲ ਸੁਣ ਸਫਦਰ ਤੂੰ ਮੇਰਾ ਵੀਰ ਹੈ ਮੈਂ ਨਹੀਂ ਚਾਹੁੰਦਾ ਤੇਰੇ ਘਰ ਦੇ ਵਿੱਚ ਕੋਈ ਰੌਲਾ ਪਵੇ ਘੋੜੀ ਨੂੰ ਇੱਥੇ ਛੱਡ ਦੇ ਮੈਂ ਜਾਣਾ ਤੇ ਮੁਜ਼ੰਮਲ ਮੇਰੇ ਭਾਈ ਕੱਪੜੇ ਪਾੜ ਦੇ ਵਿਆਹ ਕੇ ਕੀ ਕਰੇਗਾ ਠੀਕ ਹੈ ਮਗਰ ਮੈਂ ਇਹ ਨਹੀਂ ਚਾਹੁੰਦਾ ਅਲੀ ਨੂੰ ਕੁਛ ਨਾ ਕਵੀ ਉਹਦੇ ਕੋਲ ਸਫਦਰ ਕੋਲ ਪੁੱਛ ਲਵੀ ਮੈਂ ਆਖਿਆ ਜੋ ਤੇਰਾ ਵੀਰ ਹੈ ਤੇ ਮੇਰਾ ਵੀ ਵੀਰ ਹੈ ਘਰੇ ਰੌਲਾ ਨਾ ਪਾਈ ਕਹਿੰਦਾ ਮੈਂ ਉਹਨਾਂ ਨਾਲ ਦੋ ਦੋ ਹੱਥ ਕਰ ਲਵਾਂ ਤੁਸੀਂ ਇਹ ਕਿ ਤੁਸੀਂ ਕੀ ਕੀਤਾ ਪਹਿਲਾਂ ਘੋੜੀ ਵਿਖਾਣੀ ਸੀ ਮੈਂ ਕਿਹਾ ਯਾਰ ਜੋ ਕੁਛ ਵੀ ਹੋ ਗਿਆ ਮੈਂ ਕਿਹਾ ਉਹਨੂੰ ਕੁਛ ਨਾ ਕਹੀ ਜਿਹੜੀ ਗੱਲ ਹੋ ਗਈ ਸਾਡਾ ਵੀ ਤਾਂ ਸੌਦਾ ਹੋਇਆ ਸੀ ਨਾ
ਭਾਜੀ ਮੇਰੀ ਗੱਲ ਸੁਣ, ਸੌਦਾ ਹੋਇਆ ਸੀ ਨਾ, ਮਗਰ ਇਹ ਇਮਾਨਦਾਰੀ ਦੀ ਗੱਲ ਹੈ। ਮੈਂ ਉਹ ਤੁਹਾਨੂੰ ਕਹੀ ਜਾਂਦਾ ਕਿ ਮੈਂ ਇਹਨੂੰ ਰਵਾ ਕੇ ਤੇ ਤੈਨੂੰ ਕਿਵੇਂ ਖੁਸ਼ ਕਰ ਦਿਆਂ, ਫਿਰ ਤਾਂ ਮੈਂ ਮੁਸਲਮਾਨ ਹੀ ਨਹੀਂ। ਇੱਕ ਬਾਲ ਖੇਡਦਾ ਪਿਆ, ਮੈਂ ਉਹਦੇ ਕੋਲੋਂ ਛਣਕਣਾ ਖੋ ਕੇ ਤੇ ਆਖਾਂ ਨਹੀਂ ਤੂੰ ਮੇਰਾ ਪੁੱਤਰ ਤੂੰ ਚੁੱਪ ਕਰ ਜਾ। ਯਾਰ ਮੈਨੂੰ ਉਹ ਵੀ ਪਿਆਰਾ ਤੇ ਤੂੰ ਵੀ ਪਿਆਰਾ, ਖੇਡਦਾ ਰਹੇ। ਆ ਭਾਈ ਤੂੰ ਆਪੇ ਹੀ ਫੜਾ ਲੈ, ਲੈ ਲਓ ਜੀ ਫੜਾ ਮੈਨੂੰ ਭਾਈ ਜੀ। ਆ ਲਓ ਜੀ, ਨਹੀਂ ਨਹੀਂ ਭਾਈ ਜੀ ਇੰਜ ਨਾ ਕਰੋ, ਹੁਣ ਤੁਸੀਂ ਐਡੀ ਦੂਰ ਤੁਹਾਡੇ ਕੋਲ ਆਏ ਆ ਤੇ ਸੱਚੀ ਪੁੱਛੋ ਸਾਡੇ ਬਾਬੇ ਰੀ ਅੱਜ ਨਾਰਾਜ਼ ਹੋ ਕੇ ਉਹ ਡੇਰੇ ਤੇ ਨਹੀਂ ਆਏ। ਕੋਈ ਨਹੀਂ ਅੱਲਾ ਮਾਲਾ ਕੇ ਬਾਬੇ ਹੋਰੀ ਪਤਾ ਨਹੀਂ, ਤੁਹਾਨੂੰ ਪਤਾ ਹੀ ਹੈ ਕੱਲ ਮੈਨੂੰ ਪਤਾ ਪਰਸੋਂ ਆਏ ਸੀ ਜੀ। ਆਹ ਪਰਸੋਂ ਤੇ ਮੈਨੂੰ ਪਤਾ ਹੈ, ਤੇ ਜਿਹੜਾ ਫੌਜੀ ਨੇ ਆਇਆ ਮੈਨੂੰ ਲੱਗਦਾ ਉਹਦਾ ਵੀ ਮੀਟਰ ਖਰਾਬ ਹੈ। ਅਲੀ ਦੀ ਮੇਰਾ ਮੋਬਾਈਲ ਪਿਆ ਸੀ, ਉਹਦੇ ਮੋਬਾਈਲ ਦੇ ਨਾਲ ਅਸੀਂ ਵਿੱਚ ਵੜੇ ਸਨ ਨਾ ਉਹ ਟੋਏ ਦੇ ਤੇ ਬਾਹਰ ਪਏ ਸਨ ਮੋਬਾਈਲ, ਜਿਸ ਟਾਈਮ ਮੈਸੇਜ ਆਇਆ ਨਾ ਤੁਹਾਡਾ ਵੀ ਆਇਆ ਸੀ ਤੇ ਬਾਈ ਸਾਹਿਬ ਦਰਦ ਵੀ ਆਏ। ਅੱਛਾ, ਉਹ ਮੈਨੂੰ ਪਤਾ ਨਹੀਂ ਲੱਗਾ, ਮੈਂ ਮੈਸੇਜ ਚਲਾਇਆ ਨੇ ਤੇ ਉਹਨੇ ਸੁਣਿਆ। ਹਾਂ, ਉਹ ਨਿਕਲ ਕੇ ਨਾ ਪਰਾਂ ਤੁਰ ਫਿਰ, ਮੈਂ ਕਿਹਾ ਜੀ ਉਹ ਡੇਰ ਤੇ ਜਾਓ ਜਰਾ ਪ੍ਰਾਹੁਣੇ ਆ ਜਾਂਦਾ, ਆ ਗਿਆ ਤੂੰ ਵੀ ਜਾ ਮੈਂ ਨਹੀਂ ਜਾਣਾ। ਨਹੀਂ ਮੈਨੂੰ ਪਤਾ ਉਹ ਘੱਟ ਪਿੱਟ ਚੱਲਦੀ ਪਈ ਹੈ। ਪੁੱਛਿਆ ਨਾ ਹੋਵੇ, ਇੰਨਾ ਸਫ਼ਰ ਆਪਾਂ ਵੀ ਕੀਤਾ ਉਹਨਾਂ ਨਾਲ, ਮੁਕਾ ਕੇ ਹੀ ਗਏ ਆ ਉਹਦੇ ਨਾਲ, ਮੈਂ ਮੁਕਾਇਆ। ਮੈਂ ਫੋਨ ਦੇ ਵਿੱਚ, ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਕੀ ਕਿਹਾ? ਇੱਕ ਮਿੰਟ ਠਹਿਰੋ, ਤੁਸੀਂ ਮੈਨੂੰ ਫੋਨ ਦੇ ਉੱਤੇ ਕੀ ਕਿਹਾ? ਭਾ ਜੀ ਤੁਸੀਂ ਗੱਲ ਨਹੀਂ, ਨਹੀਂ ਤੁਸੀਂ ਗੱਲ ਨਹੀਂ ਸਮਝਦੇ ਪਏ। ਚਲੋ ਹੁਣ ਠੀਕ ਹੈ ਯਾਰ, ਤੁਹਾਡੇ ਕੋਲ ਆਏ ਆ ਤੇ ਬਾਬਾ ਜੀ ਵੇਖ ਲਓ ਗੱਲ ਤੇ ਯਾਰ। ਨਹੀਂ ਮੇਰੀ ਉਹਦੇ ਨਾਲ ਸਫਦਰ ਨਾਲ ਗੱਲ ਹੋਈ ਹੈ, ਉਹ ਨਾ ਮੈਨੂੰ ਕੂੜਾ ਨਾ ਪਾ। ਨਹੀਂ ਕੋਈ ਨਹੀਂ, ਅੱਲਾ ਮਾਲਾ ਕੇ ਦਿਓ ਨੇ ਬਿਸਮਿਲ੍ਲਾ। ਉਹ ਯਕੀਨ ਕਰ ਮੈਨੂੰ ਕੂੜਾ ਨਾ ਪਾ, ਇਹ ਗੱਲ ਸਹੀ ਹੈਗੀ। ਲੈ ਫਿਰ ਆਪੇ ਭਾਈ ਫੜਾ ਲਓ, ਤੁਸੀਂ ਹੱਥ ਅੱਗੇ ਕਰੋ, ਲੈ ਫੜਾ ਲੈ ਭਾਈ। ਠੀਕ ਹੈ ਭਾਈ ਜੀ ਫੜੋ, ਹੁਣ ਐਡੀ ਦੂਰ ਤੁਹਾਡੇ ਕੋਲ ਚੱਲ ਕੇ ਆਏ ਆ, 200 ਦੇ ਹੋਏ ਨਾਲ ਫੋਟੋ ਆਏ ਆ ਚੱਲ ਕੇ, ਸਾਡਾ 21 ਦਾ ਸੌਦਾ ਹੋ ਗਿਆ ਸੀ, ਖਤਮ ਹੋ ਗਈ ਸੀ ਗੱਲ। ਇਹ ਯਕੀਨ ਜਾਣੋ ਅਸਾਂ ਦੇਣੀ ਹੀ ਨਹੀਂ ਸੀ, ਜਿਸ ਟਾਈਮ ਸਾਨੂੰ ਪਤਾ ਲੱਗਾ ਨਾ ਇਹ ਤੇ ਫਿਰ ਬਾਬੇ ਰਾਂ ਪਾਰ ਹੋ ਜਾਣੀ। ਤੁਸੀਂ ਵੀਡੀਓ ਚ ਵੀ, ਤੁਸੀਂ ਵੀਡੀਓ ਚ ਵੀ ਤੁਸੀਂ ਸ਼ੇਅਰ ਕੀਤਾ ਬਈ ਘੋੜੀ ਸੂਣ ਵਾਲੀ ਸ਼ੱਕ ਕੇ ਸ਼ੱਕ ਪੈਂਦਾ ਕਿ ਘੋੜੀ ਸੂਣ ਵਾਲੀ ਪੱਕ ਨਹੀਂ ਹੈ। ਮੈਂ ਫਿਰ ਆਖਿਆ ਵੀ ਮੈਨੂੰ ਵੀ ਸ਼ੱਕ ਪੈਂਦਾ, ਮੇਰੇ ਪੈਰਾਂ ਤੇ ਸ਼ੀਰਾ ਲੱਗਿਆ। ਮੇਰੀ ਤੁਸੀਂ ਜੁੱਤੀ ਲਵਾ ਲਓ, ਫਿਰ ਮੇਰੀ ਲਵਾ ਲਓ, ਮੈਨੂੰ ਪੈਦਲ ਪਜਾਓ। ਅੱਛਾ ਅਗਰ ਜੇ ਤੁਸੀਂ ਕਾਠੀ ਲੈਣੀ ਹੈ ਨਾ ਤੇ ਇੱਕ ਬਾਈ ਏ ਉਹਨੂੰ ਮੈਂ ਉੱਥੇ ਨਾ ਪਿੰਡੀ ਪੱਟੀਆਂ ਤੋਂ ਜਾ ਕੇ ਦਿੱਤੀ ਸੀ। ਅੱਛਾ, ਅਗਰ ਤੁਸੀਂ ਸ਼ੌਕ ਰੱਖਦੇ ਹੋ ਤਾਂ ਉਹਨੂੰ ਆਨੇ ਆ ਤੁਹਾਨੂੰ ਕਾਠੀ ਦੇ ਦਿੰਦਾ। ਅੱਛਾ, ਤੇ ਉਹ ਜਾ ਕੇ ਤੇ ਹੋਰ ਲੈ ਆਵੇਗਾ, ਨਵੀਂ ਅਜੇ ਲਿਆ ਕੇ ਰੱਖੀ ਸੀ ਉਵੇਂ ਛਾਪਰ ਕਿੰਨੇ ਦੀ ਆਈ ਹੈ? ਉਹ 20,000 ਦੀ ਆਉਂਦੀ। ਉਹ 20,000 ਵਾਲੀ ਨਹੀਂ ਜੇ ਥਲੇ, ਉਹ ਤੁਸੀਂ ਆਪਦੇ ਉੱਥੋਂ ਹੀ ਲੈ ਲਿਆ। ਚਲੋ ਫਿਰ ਉੱਥੇ ਸਿਆਲਕੋਟ ਲੈ ਆਦੇ, ਤਾਂ ਸਵਾਰੀ ਕਰਨੀ ਨਹੀਂ ਹੁਣ 2-3 ਮਹੀਨੇ ਹੀ ਆਉਂਦੇ ਜੇ। ਤੁਸੀਂ ਭਾਜੀ ਕਾਗਜ਼ ਪਿਲਸਨ ਲਿਆਓ ਆਪਦਾ, ਤੁਸੀਂ ਉਹ ਕਾਗਜ਼ ਇਹਨਾਂ ਨਹੀਂ ਦੇਣਾ ਤੁਹਾਨੂੰ ਹੁਣ ਕੋਈ ਉਹ ਪਿਲਸਨ ਤਾਂ ਹੈਗੀ, ਪਿਲਸਨ ਹੈਗੀ ਤਾਂ ਕਾਗਜ਼ ਦਿਓ, ਕੁਝ ਵੀ ਨਹੀਂ ਹੋਣਾ, ਦੇ ਰਹਾ ਹੈਗਾ ਉੱਥੋਂ। ਫਿਰ ਚੱਲ ਫਿਰ ਸ਼ਨਾਖਤੀ ਕਾਰਡ ਦੀ ਦੋ, ਆਪਦੀ ਸ਼ਨਾਖਤੀ ਕਾਰਡ ਦੀ ਦੋ, ਛੋਟਾ ਜਿਹਾ ਇੰਟਰੋ ਦੇ ਕੇ, ਮੇਰਾ ਤਾਂ ਕਾਰਡ ਕੋਲ ਹੀ, ਇੱਥੇ ਛੋਟਾ ਜਿਹਾ ਇੰਟਰੋ ਦੇ ਕੇ ਵੀਡੀਓ ਪਾਉਸ ਕਰਵਾ ਦੇ ਜੀ ਜੀ। ਜਨਾਬ ਸੌਦਾ ਹੋ ਗਿਆ ਤੇ 1,38,000 ਰੁਪਏ ਉਹਨਾਂ ਨੂੰ ਦੇ ਦਿੱਤਾ ਅਲੀ ਭਾਈ ਨੂੰ,
ਸਫਦਰ ਭਾਈ 1,38,000 ਰੁਪਏ ਦੇ ਦਿੱਤਾ ਜੀ, ਅਲੀ ਨੇ ਵਸੂਲ ਕਰ ਲਿਆ ਜਨਾਬ। ਅਤੇ ਹੁਣ ਮੁਜ਼ੰਮਲ ਕੋਲੋਂ ਮੈਂ ਸ਼ਨਾਖਤੀ ਕਾਰਡ ਲੈਣ ਲੱਗਿਆ ਜੇ, ਅਤੇ ਮੁਜ਼ੰਮਲ ਦਾ ਅਤੇ ਜਿਹੜੀ ਰਸੀਦ ਰਾਹਦਾਰੀ ਹੈ ਉਹ ਜਿਹੜੀ ਬਣਾ ਕੇ ਅਲੀ ਦੀ ਤਰਫੋਂ ਜਿਹੜੀ ਹੈ ਜੀ ਉਹ ਮੁਜ਼ੰਮਲ ਨੂੰ ਆਪਾਂ ਦੇ ਦਿੰਦੇ ਹਾਂ, ਅਤੇ ਬਾਅਦ ਦੇ ਵਿੱਚ ਆਖਰੀ ਰਹਿ ਜਾਏਗਾ ਘੋੜੀ ਲੋਡ ਕਰਾ ਕੇ ਅਤੇ ਆਪਣੀ ਦੀ ਮੰਜ਼ਿਲ ਦੀ ਤਰਫ ਜੀ ਮੁਜ਼ੰਮਲ ਚਲਾ ਜਾਏਗਾ। ਅਤੇ ਸਾਰਿਆਂ ਇਹਨਾਂ ਵਾਸਤੇ ਦੁਆ ਹੈ, ਅੱਲਾ ਪਾਕ ਇਹਨਾਂ ਨੂੰ ਨਸੀਬ ਕਰੇ ਔਰ ਘੋੜੀ ਦੀ ਉਮਰ ਦਰਾਜ਼ ਕਰੇ ਜਨਾਬ, ਅਤੇ ਅੱਲਾ ਤਾਲਾ ਉਹਨਾਂ ਨੂੰ ਵੀ ਹੋਰ ਚੰਗਾ ਜਾਨਵਰ ਦੇਵੇ। ਵਿਹੜਾ ਤਾਂ ਸੁੰਨਾ ਉਹਨਾਂ ਦਾ ਹੋ ਗਿਆ, ਮਗਰ ਇਹ ਵੀ ਇੱਕ ਬਗੀਚੇ ਦਾ ਫੁੱਲ ਹੁੰਦਾ, ਇਹ ਵੀ ਜਿਵੇਂ ਕਹਿੰਦੇ ਨੇ ਨਾ ਡੇਰੇ ਦਾ ਗੈਂਠਾ, ਇਹ ਵੀ ਗੈਂਠਾ ਹੈ। ਅਤੇ ਅੱਲਾ ਤਾਲਾ ਤੁਹਾਨੂੰ ਵੀ ਜੇ ਗੈਂਠਾ ਦੇਵੇ ਅਤੇ ਜਿੱਥੇ ਚੱਲੀਏ ਉੱਥੇ ਵੀ ਗੈਂਠਾ ਅੱਲਾ ਤਾਲਾ ਲੱਗ ਗਿਆ, ਉਮਰ ਦਰਾਜ਼ ਕਰੇ ਜਨਾਬ। ਅਤੇ ਸੌਦਾ ਜਿਹੜਾ ਉਹ ਹੋ ਗਿਆ, ਅੱਲਾ ਤਾਲਾ ਨਸੀਬ ਕਰੇ। ਮੁਬਾਰਕ ਹੋਵੇ ਜੀ ਮੁਜ਼ੰਮਲ ਭਾਈ। ਲਓ ਜੀ ਅਲੀ ਭਾਈ ਮੁਬਾਰਕ ਹੋਵੇ ਤੁਹਾਨੂੰ ਵੀ। ਹਾਂ ਲਓ ਜਨਾਬ ਚੱਲੇ ਹਾਂ ਜੀ, ਚਲੋ ਜੀ ਆਓ, ਲਾਈਕ ਔਰ ਸ਼ੇਅਰ ਜ਼ਰੂਰ ਕੀਜੀਏਗਾ ਨਾਜ਼ਰੀਨ, ਔਰ ਇਸੀ ਤਰ੍ਹਾਂ ਹਮੇਂ ਖਿਦਮਤ ਕਾ ਆਪ ਮੌਕਾ ਦੀਜੀਏਗਾ। ਇਨਸ਼ਾ ਅੱਲਾਹ ਤਾਲਾ ਆਪਕੀ ਖਿਦਮਤ ਮੈਂ ਕਰਤਾ ਰਹੂੰਗਾ। ਔਰ ਅਬ ਚਲਤੇ ਹੈ ਮੁਜ਼ੰਮਲ ਕੇ ਸਾਥ। ਚਲੋ ਜੀ ਮੁਜ਼ੰਮਲ ਜੀ ਉੱਠੋ ਚੱਲੀਏ। ਲਓ ਜੀ ਘੋੜੀ ਜਾ ਰਹੀ ਜੇ, ਅਤੇ ਸੌਦਾ ਹੋ ਗਿਆ, ਲੋਡਿੰਗ ਕਰਨ ਲੱਗੇ ਨੇ ਗੱਡੀ ਦੇ ਵਿੱਚ। ਅਤੇ ਅਲੀ ਜਿਹੜਾ ਮੁਜ਼ੰਮਲ ਭਾਈ ਨੇ ਪਿੱਛੇ ਪਿੱਛੇ, ਅਤੇ ਅਲੀ ਦੇ ਹੱਥ 'ਚ ਜਵਾਗਾਂ ਨੇ। ਲਓ ਜੀ ਲੋਡਿੰਗ ਹੋਣ ਲੱਗੀ ਜੇ ਘੋੜੀ। ਤੁਹਾਨੂੰ ਅੱਜ ਦਿਖਾਉਣੇ ਘੋੜੀ ਦੀ ਲੋਡਿੰਗ ਕਿਵੇਂ। ਵਾਲਦ ਦਾ ਨਾਮ ਕੀ ਹੈ? ਅਤੇ ਪਿੰਡ ਕਿਹੜਾ? ਹੈ
ਕੱਠਾ ਕਿਵੇਂ ਪੈਂਦਾ ਹੈ ਫੇਰਦੀ ਹੈ ਸਾਗਾ ਯਾਰ ਦੀ ਰਸਾ ਫੇਰ ਹੀ ਕੱਠਾ ਠੱਠਾ ਦਾਲਾ ਦਾਲਾ ਕਰਾਈਏ ਬੰਦ ਦਾਲਾ ਬੰਦ ਕਰ